अस्सलाम वालेकुम जी। वालेकुम सलाम। आ गया? हां जी आ गया। जदों तुहाडा स्नेह आ गया मुड़ आवणा तां मेरा बणदा है। सदाया तैनूं इस गल्लू है? जी जी। मेरे भरा दा ना वीजा लग गया बाहर दा। माशाल्लाह। ठीक है। कम से कम 35-40 लाख रुपया खर्चा हो गया। सही सही। हुण ओहदी टिकट भी हो गई है ते उत्तों जिद मल्ली खलोता है कि मेरा किदा ना किदा निकाह करो। उत्तों 35-40 लाख रुपया मैं खर्चा किया है। तू मैनू हुण ए दस भी इन टाइम मैं ओहदा किवें निकाह करा ते किदू रिश्ता लब्भा? वो प्यार नाल नहीं ना मंदन सा साहब दो मारे ओनू खल्ले ओनू तू ए गल कर बारू ए कर तू कमाया जेले तू कमा के हमसे इन तक असी तेरा रिश्ता लाभ रखसा अमदो तेरी शादी कर दी सा। यार जे मैं ओनू खल्ले मारे ना ते ओ कंजर ऊं किदा ही मुंह कर जासी ते होर बमाल ते असी पाए जसा। वही करना आप दे बिरान नू ला मेरे मत्थे ओनू मैं समझाइना हो सकदा मेरे अखां नालों समझ जावे। यार समझावण वाली ते गल ही काट देना ओनू अब्बे समझाया अम्मा समझाया मैं समझाया साडे आख्यो नहीं लग्या ते तेरे आख्यो किवें लग जासी? अच्छा इहदा मतलब है पूरे टब्बर नू चाय पट्टी खा ला। हां ते मेरे वास्ते की हुक्म मैनू किवें सदवाया ने? तेरे वास्ते ए हुक्म है कि तू अजंट रिश्ता लाभ। शादी करा ली यानी के तेरे आखन दा मतलब है मैं आपदी सवानी वेच छड्डा जी। हुण दुबारा गल ना करी हुण तां कर लईए औखी सौखी होके बर्दाश्त कर लईए जे दुबारा तो कीती तेरा कुम्मे वाला सिर मैं फेर छड़े सी। तू इनिया चंडा मैनू मारदा ना मैं किसे दिन तेरे प्यो नू टक्कर के ते ओनू शिकायत ला देनी तेरी। तू ला दे शिकायत अगे मैं प्यो तो को नहीं डरदा मैं बेस्ती नू चाय पट्टी बना। यार इते मेरे नाल गल कर ओनू छड्ड परा। हां जी हुण जेड़ी गल मैं तेनू कीती की सोचया है? सोचया है आंसर भाई वेखो जी भाई चांस तान मैं रिश्ता लाभ के दे ही देना तेन च मैनू की मफाद है? यार इदे तेनू मफाद है ना तेनू पैसे देसा। पैसे? हां कितने? तकरीबन 30,000 रुपया। नहीं नहीं यार अर्जेंट रिश्ता लपना मेनू को खुला खर्चा पानी ला मैं भी खुश हो के तेरे ब्रास ते रिश्ता लब्बा। फिर 50,000 बड़ा ही थोड़ा जोर बता। यार हुन इतना भी ना तू करके हुन मैं यार तेनू को भूखे अल्लाह दे दित्तो है सब कुछ जी मेनू 30-40,000 वध दे छड़े से ना ओंदा तेन सवाब उसी गुनाह नहीं होंदा। चलो 70,000 रुपया ले लवी हुन इस वगा गल ना करी ते रिश्ता लाभ जितनी जल्दी हो सकता है। ओके ओके मैंने बयान ना दे ला भाई अगर तेरी कोई बिरादरी च बैठी है तो मैं दस आप दिवा देने उन्हें खर्चा पानी ले सामा। नहीं मेरी बिरादरी च कोई नहीं है। सारिया पर नहीं गई असि तुहाडे तरह ना दियां बैणा को मेहनत नहीं कदे कराई टाइमो टाइम ब्याह दितियां। ओ यार उन छड्ड परा आ मेरे नाल चल कर मैं तेनू पैसे देवा। हाँ जी चलो आ जाओ। बड़े बंदे वाकिफ हैं मेरे। जल्दी तो जल्दी सानू रिश्ता चाहिदा। हो जास। ते मैं अंदर वेनु पैसे चाक दे लो। चलो ठीक। हां जी बैठे खाला जी। जी बेटा ਇਹ ਮਸਲਾ ਨੇ ਬੇ ਤੁਹਾਡਾ ਬਰਾਦਰੀ ਵਿੱਚ ਕੋਈ ਨਹੀਂ ਲੈਣ ਦੇਣ। ਬਰਾਦਰੀ ਚ ਹੈ ਸਾਡਾ ਲੈਣ ਦੇਣ ਲੇਕਿਨ ਬਰਾਦਰੀ ਦੇ ਜਿਹੜੀਆਂ ਵੱਡੀਆਂ ਕੁੜੀਆਂ ਸੀ ਉਹਨਾਂ ਦੀਆਂ ਸ਼ਾਦੀਆਂ ਹੋ ਗਈਆਂ ਤੇ ਹੁਣ ਬਾਕੀ ਛੋਟੀਆਂ ਨੇ। ਅੱਛਾ ਇਸ ਵਾਸਤੇ। ਚਲੋ ਕੋਈ ਨਹੀਂ ਮੈਂ ਕਿਸੇ ਪਾਸੇ ਟਾਕੀ ਲਾ ਚੁੱਕਿਆ ਸਾ ਤੇਰੇ ਪੁੱਤਰ ਦੀ। ਠੀਕ ਹੈ ਮੇਰਾ ਬੇਟਾ ਲੇਕਿਨ ਹੋਵੇ ਚੰਗਾ ਰਿਸ਼ਤਾ। ਮਾਈਏ ਤਾਂ ਤੇਰੇ ਪੁੱਤਰ ਦੇ ਮੁਕੱਦਰ ਹਨ ਪਰ ਮਾਂ ਪਾਪ ਨੂੰ ਕੋਸ਼ਿਸ਼ ਪੂਰੀ ਕਰੇ ਸਾ ਕੋ ਨਸਲੀ ਖਾਨਦਾਨ ਨਹੀਂ ਤੁਹਾਨੂੰ ਲੜਕੀ ਲੈ ਕੇ ਦੇ। ਚੰਗਾ ਮੇਰਾ ਪੁੱਤਰ ਅੱਲਾਹ ਤਾਲਾ ਤੈਨੂੰ ਕਾਮਯਾਬੀ ਦੇਵੇ ਰਿਸ਼ਤੇ ਲੱਭਣ ਚ ਤੇ ਸਾਡੇ ਕੋਲ ਵੀ ਸਿਆਪਾ ਮੁਕਸੀ। ਹਾਂ ਬਿਲਕੁਲ ਤੇ ਨਹੀਂ ਮਾਸੀ ਨੂੰ ਯਕਦਮ ਬਣੀ ਕੀ ਏ ਇਹ ਕਿਉਂ ਆਂਦਾ ਮੈਂ ਬਾਹਰ ਨਹੀਂ ਜਾਂਦਾ ਪਹਿਲੋਂ ਮੇਰੀ ਸ਼ਾਦੀ ਕਰੋ ਮੋੜ ਜਾਸਾ ਇਹ ਕਿਸੇ ਦੀ ਪੱਟੀ ਤੇ ਤਾਂ ਨਹੀਂ ਲੱਗ ਗਈ। ਮੇਰਾ ਬੇਟਾ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਇੰਨਾ ਖਰਚਾ ਕਰਕੇ ਬੈਠੇ 30-40 ਲੱਖ ਰੁਪਈਆ ਲਈ ਬੈਠੇ ਆ ਤੇ ਹੁਣ ਅੜੀ ਬਣਾ ਕੇ ਬਹਿ ਗਿਆ ਮੈਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਮੈਂ ਪਰੇਸ਼ਾਨ ਆ ਵੀ ਇਸ ਮੁੰਡੇ ਦਾ ਕੀ ਬਣ ਸੀ। ਚਲੋ ਕੋਈ ਬਣਨਾ ਕੀ ਹੈ ਜਿਹੜੀ ਉਹਦੀ ਖੁਆਇਸ਼ ਉਹ ਪੂਰੀ ਕਰ ਛੱਡੋ ਮੋੜ ਤੇ ਜਾਂਦਾ ਉਤਨੇ ਆਇਆ 15,000 ਰੁਪਈਆ ਹੀ ਬਿਆਨਾ। ਠੀਕ ਹੈ ਠੀਕ ਤੇ ਬਾਕੀ ਜਦੋਂ ਰਿਸ਼ਤਾ ਲੱਭ ਗਿਆ ਹਾਂ ਉਦੋਂ ਤੈਨੂੰ ਦੇਸਾਂ। ਓਕੇ ਓਕੇ ਮੈਨੂੰ ਮੁੜ ਇਜਾਜ਼ਤ ਦਿਓ ਮੈਂ ਜਾਵਾਂ। ਹਾਂ ਠੀਕ ਹੈ ਤੁਹਾਨੂੰ ਇਜਾਜ਼ਤ ਹੈ। ਅੰਮਾ ਹੁਣ ਠੀਕ ਹੋ ਗਿਆ? ਠੀਕ ਹੈ ਮੇਰਾ ਬੱਚਾ ਹੁਣ ਤੇ ਉਹਦੀ ਜ਼ਿੱਦ ਪੂਰੀ ਹੋ ਗਈ ਨਾ। ਹੁਣ ਇਹ ਆਪਾਂ ਉਹਦੀ ਜ਼ਿੱਦ ਪੂਰੀ ਕਰਦੇ ਪਏ ਆ ਹੁਣ ਕੀ ਅੱਗਾ ਫਿਰ ਨਵੀਂ ਜ਼ਿੱਦ ਨਾ ਬਣਾ ਲਵੇ। ਨਵੀਂ ਜ਼ਿੱਦ ਬਣਾਈ ਸੀ ਤਾਂ ਹੁਣ ਮੇਰੇ ਕੋਲ ਖੱਲੇ ਵੀ ਹੈ ਜਲਸੇ ਇਹ ਬਗੈਰਤ ਜੇ ਬਾਹਰ ਵਗ ਜਾਂਦਾ 2 ਸਾਲ ਲਾ ਕੇ ਆ ਜਾਂਦਾ ਤੇ ਕੀ ਮਰਦਾ ਪਿਆ? ਇਹ ਮੈਨੂੰ ਤਾਂ ਹੋਰ ਇੱਕ ਸ਼ੱਕ ਪਿਆ ਖਲੋਤਾ ਹੈ ਕਿ ਇਹਦੀ ਸ਼ਾਦੀ ਹੋ ਗਈ ਇਹਨੇ ਆਖਣਾ ਹੁਣ ਮੈਂ ਆਦੀ ਬੁੱਢੀ ਤੋਂ ਬਗੈਰ ਜਾਂਦਾ ਨਹੀਂ। ਅੰਮਾ ਇਹ ਵੀ ਗੱਲ ਤੇਰੀ ਠੀਕ ਹੈ ਬਰਲ ਮੈਂ ਭੂਤਣੇ ਨੂੰ ਇਹ ਗੱਲ ਕਰਨੀ ਕਿ ਤੂੰ ਕੁੜੀ ਵਾਲਿਆਂ ਨੂੰ ਆਖਣਾ ਅਸੀਂ ਇਕੱਲਾ ਨਿਕਾਹ ਕਰਨਾ ਆਪਾਂ ਟੋਲ ਟਰਾਵ ਕਰਦੇ ਨਹੀਂ ਆ ਜੋ ਬਾਅਦ ਚ ਇਹ ਬਵਾਲ ਵੇਖਣਾ ਪਵੇ। ਠੀਕ ਹੈ ਮੇਰਾ
ਪੁੱਤਰ ਇਹੀ ਗੱਲ ਉਹਨਾਂ ਨੂੰ ਸਮਝਾ ਸਮਝੂ ਲਵੀ ਕਿ ਬਾਅਦ ਕੋਈ ਆਪਾਂ ਹੋਰ ਗੱਲ ਕਰੀਏ ਤਾਂ ਹੋਰ ਗੱਲ ਕਰੇ ਅੰਮਾ ਹੁਣ ਅਗਲੀ ਗੱਲ ਛੱਡ ਦੇ ਉਹਨੂੰ ਮੈਂ ਆਪੇ ਸਮਝਾ ਲੈ ਸਾਂ ਤੇ ਹੁਣ ਗਿਆ ਕਿਤੇ ਇੱਥੇ ਹੀ ਕਿਤੇ ਬਾਹਰ ਗਿਆ ਕਿ ਮੈਂ ਦਰਜ਼ੀ ਵਾਲੇ ਜਾਂਦਾ ਪਿਆ ਕੱਪੜਿਆਂ ਦਾ ਪਤਾ ਕਰਨ ਚਲੋ ਠੀਕ ਹੈ ਚਲੋ ਹਾਂਜੀ ਸਰਕਾਰ ਕਿਦੂ ਆ ਰਹੀ ਹੈ ਸਰਕਾਰ ਫਿਰਨ ਟੁਰਨ ਗਈ ਹੋਈ ਹੈ ਤੈਨੂੰ ਰਾਤੀ ਵੀ ਮੈਂ ਦੱਸਿਆ ਵੀ ਧੰਮੀ ਗੁੱਲੂ ਮਸੱਲੀ ਦੀ ਬੈਂਡ ਦੇ ਪਵਣੇ ਨੇ ਤੇ ਉਹ ਮੈਨੂੰ ਸਾਧ ਕੇ ਲੈ ਗਿਆ ਦੇ ਪੈ ਗਏ ਪੈ ਗਏ ਬਿੱਲੋ ਕਿਸ ਤਰੀਕੇ ਉਹ ਰਿਸ਼ਤਾ ਤੂੰ ਤੁੜਾ ਨਹੀਂ ਸਕਨੀ ਬਿੱਲੋ ਕੋਸ਼ਿਸ਼ ਕਰੇ ਨਾ ਤੇ ਲੋਕਾਂ ਦੀ ਜੰਜੀ ਹਟਾ ਸਕਦੀ ਹੈ ਤਾਂ ਮੋੜੀ ਗੱਡੀ ਪਈਆਂ ਪਰ ਤੈਨੂੰ ਕੀ ਤਕਲੀਫ ਹੈ ਉਹਦੀ ਬਹਿਣ ਦਾ ਘਰ ਬਣਿਆ ਬਣਾਇਆ ਤੁੜਾਣਾ ਅੱਛਾ ਬਾਲਾ ਆਪਾਂ ਦਾ ਚੰਗੀ ਜਗ੍ਹਾ ਤੇ ਕਰਾ ਦੇਣਾ ਸਾਰੀ ਜ਼ਿੰਦਗੀ ਆਪਾਂ ਨੂੰ ਦੁਆਵਾਂ ਕਰਸੀ ਚੰਗੀ ਜਗ੍ਹਾ ਉਹਦੇ ਮਾਂ ਪਿਓ ਤੋਂ ਵੱਧ ਕੌਣ ਜਾਣਦਾ ਹੈ ਉਹਨਾਂ ਨੂੰ ਚੰਗਾ ਘਰ ਲੱਗਾ ਤੇ ਉਹਨਾਂ ਗੱਡੀ ਗਾਤ ਕੇ ਦਿੱਤੀਆਂ ਤੇ ਤੂੰ ਕਿਦਾਂ ਕਰਵਾਉਂਗਾ ਮੈਂ ਕਰਵਾਉਂਗਾ ਅਨਸਰ ਵਾਲੋਂ ਦਾ ਛੋਟਾ ਵਿਰਾ ਨਹੀਂ ਨੌਮੀ ਉਹਦਾ ਕਿਦਾਂ ਇਹ ਲੱਗ ਗਿਆ ਵੀਜ਼ਾ ਯੂਰਪ ਦਾ ਤੇ ਹੁਣ ਕੀਤੀ ਖੜਾ ਨਾ ਜਿਤਨੇ ਤੱਕ ਮੇਰੀ ਸ਼ਾਦੀ ਨਾ ਹੋਈ ਮੈਂ ਯੂਰਪ ਕੋਈ ਨਹੀਂ ਜਾਵਣਾ ਮੇਰਾ ਦਿਲ ਇਹ ਗੁੱਲੂ ਮੁਸੱਲੀ ਵਾਲੀ ਭੈਣ ਇੱਧੇ ਆਪਾਂ ਮਾਰ ਦੇਵੀ ਮੁਤਨਾ ਗੁੱਲੂ ਮੁਸੱਲੀ ਦੀ ਭੈਣ ਭਲਾ ਨੌਮੀ ਲੈਂਦਾ ਜਾਂ ਅਨਸਰ ਮੰਨਦਾ ਉਹ ਚੰਗੇ ਭਲੇ ਨਖਰੇ ਵਾਲੇ ਹਨ ਤੇ ਉਹ ਛੋਰੀ ਨਾਂ ਦੇ ਪਸੰਦ ਕੋਈ ਨਹੀਂ ਆਵਣੀ ਇੰਨਾ ਆਖਣਾ ਕਿ ਮੂੰਹ ਮੱਥੇ ਲੱਗਣ ਵਾਲੀ ਛੋਰ ਸਾਨੂੰ ਦਿਓ ਅੱਛਾ ਤੇ ਮੁੜ ਤੇਰੀ ਤਾੜ ਚ ਹੈ ਕੋਈ ਮੂੰਹ ਮੱਥੇ ਲੱਗਣ ਵਾਲੀ ਛੁਏਰ ਨਹੀਂ ਬੂਤਨਾ ਮੇਰੀ ਤਾੜ ਚ ਤਾਂ ਫਿਲਹਾਲ ਕੋਈ ਨਹੀਂ ਆਈ ਇਹ ਜੁਗਾੜ ਤੈਨੂੰ ਲਾਉਣਾ ਪਵਣਾ ਮੈਨੂੰ ਮਾਰਦਾ ਰਹਿਣਾ ਮੈਂ ਤੇਰੇ ਮਾਮੇ ਦਾ ਪੁੱਤਰ ਹੈਗਾ ਬਿੱਲੋ ਉਹ ਮੇਰੇ ਮਾਮੇ ਦੀ ਧੀ ਨਹੀਂ ਬੈਠੀ ਮੇਰੀ ਸਲਾਹ ਹੁੰਦਾ ਇੱਧਰ ਆਪਾਂ ਤਰੋਪਾ ਫੜ ਛੜੀਏ ਹਾਂ ਬੂਤਨਾ ਸਦਕੇ ਜਾਵਾਂ ਤੇਰੀ ਸੋਚ ਤੂੰ ਮਿੰਟ ਮਾਰ ਹਾਂ ਮਿੰਟ ਮਾਰੀਏ ਬਿੱਲੋ ਇਦੋਂ ਆਪਾਂ ਨੂੰ ਪੈਸਾ ਬੜਾ ਲੱਭਣਾ ਹੈ 70,000 ਚ ਫੇਰਲ ਗੱਲ ਮੈਂ ਡਨ ਕੀਤੀ ਹੈ 15,000 ਬਿਆਨਾ ਮੈਂ ਅਜੇ ਵਿੱਚ ਲਈ ਬਣਾ ਸਭਾ 15,000 ਦੇ ਛੱਡਣ ਨੇ ਹਾਂ ਹਾਂ ਮੇਰੀ ਜੇਬ ਵਿੱਚ ਖਲਾ ਹੈ ਬੂਤਨਾ ਕਮਾਲ ਹੋ ਜਾਸੀ ਜੀ ਇੱਧਰ ਰਿਸ਼ਤਾ ਹੋ ਗਿਆ ਇਹਨਾਂ ਦਾ ਤਾਂ ਹਾਨੀ ਆਦੇ ਸਾਈਂ ਦੇ ਚੱਕਰਾਂ ਦੇ ਵਿੱਚ ਤੂੰ ਮੈਨੂੰ ਹੀ ਭੁੱਲ ਗਈ ਐ ਮੈਂ ਘੰਟਾ ਹੋ ਗਿਆ ਖਲੋਤੀ ਆ ਮੈਨੂੰ ਤਾਂ ਮੇਰੇ ਘਰੇ ਛਾੜਿਆ ਮੋੜੇ ਮੀਟਿੰਗ ਕਰ ਲਵਿਆ ਐ ਮੇਰੀ ਭੈਣ ਗੱਲ ਉਹ ਜਿਹੜੀ ਤੂੰ ਸੁਣੀ ਖਲੋਤੀ ਐ ਸਾਨੂੰ ਹੁਣ ਬਣ ਗਈ ਐ ਐਮਰਜੈਂਸੀ ਅਯੋ ਮਸੀਹ ਤੇਰੀ ਗਲੀ ਤੂੰ ਸਿੱਧੀ ਟੁਰੀ ਜਾ ਖਾਂ ਤੈਨੂੰ ਕੁਡਾਰੇ ਤੂੰ ਆਪ ਸ਼ੇਰਾ ਰੰਗੀ ਮੈਨੂੰ ਅੱਲਾ ਮਾਫੀ ਦੇਵੇ ਕਿਸੇ ਗੱਲ ਦਾ ਡਰ ਕੋਈ ਨਹੀਂ ਕੱਲੀ ਮੈਂ ਜਾ ਸਕਦੀ ਹੈ ਮੇਰਾ ਕੱਲੀ ਜਾਵਣ ਦਾ ਕੀ ਫਾਇਦਾ ਬਈ ਅੱਗੂ ਮੇਰਾ ਸਾਈਂ ਬੈਠੋ ਸੀ ਤੇ ਉਹ ਲੜ ਪੋਸੀ ਆਖੀ ਕੱਲੀ ਮੂੰਹ ਚਾ ਕੇ ਆ ਗਈ ਐ ਤਾਂ ਹੀ ਤਾਂ ਮੈਂ ਤੇਰਾ ਸਾਥ ਲਿਆ ਬਈ ਤੂੰ ਮੈਨੂੰ ਮੇਰੇ ਘਰੇ ਛਾੜਿਓ ਸਿੰਘੀ ਆਈ ਲੋਕਾ ਤੂੰ ਸਾਰੀ ਜ਼ਿੰਦਗੀ ਬੁੱਧੂ ਹੀ ਰਹਿਣਾ ਬਈ ਰੰਨਾ ਕੋਲ 100 ਬਹਾਨੇ ਆਉਂਦੇ ਨੇ ਤੂੰ ਸ਼ੌਕੀਨ ਆ ਕੇ ਇੱਕ ਮੈਨੂੰ ਬਿੱਲੋ ਬੂਵੇ ਦੇ ਵਿੱਚ ਛੱਡ ਗਈ ਤੂੰ ਇਹਦਾ ਮਤਲਬ ਹੈ ਨਹੀਂ ਜਾਊਂ ਮੈਂ ਨਹੀਂ ਭੈਣ ਜਾਊਂਗਾ ਮੇਰਾ ਭਰਾ ਅੱਜ 2 ਕਦਮ ਨੇ ਮੈਨੂੰ ਅਗਰ ਛੱਡੀ ਆਓ ਮੇਰੀ ਭੈਣ ਜਿਹੜੇ 2 ਕਦਮ ਅਸਰ ਤੇਰੇ ਘਰ ਵਾਲ ਭਰਨਨ ਉਹ ਅਸੀਂ 2 ਕਦਮ ਆ ਦੇ ਮਾਮੇ ਵਾਲ ਘਰ ਵਾਲ ਭਰ ਲਈਏ ਤਾਂ ਬਿਹਤਰ ਨਹੀਂ ਇਹਦਾ ਮਤਲਬ ਹੈ ਉਦੋਂ ਤੁਹਾਨੂੰ ਪੈਸੇ ਡੀਵਣੇ ਨੇ ਮੇਰੇ ਲਈ ਤੁਹਾਨੂੰ ਕੋਈ ਛੱਡੀਵਣੀ ਕੋਈ ਨਹੀਂ ਇਵੇਂ ਸਮਝ ਲੈ ਹੁਣ ਤੂੰ ਜਾ ਆ ਜਾ ਬਿੱਲੋ ਮੇਰੀ ਧੀ ਪਰ ਮਜਬੂਰ ਮੁੰਜੀਆਂ ਨੂੰ ਹੱਥ ਲੱਗੇ ਕਲੇ ਮੁੰਜੀਆਂ ਖੋਜ ਕੇ ਵੇ ਲਿਓ ਕੇ ਚੱਕਰ ਲਾ ਲੈ ਸਾਂ ਸੋ ਬਿਸਮਿਲਲਾ ਮਾਮਾ ਤੂੰ ਜਮ ਜਮ ਆ ਅਸੀਂ ਤੇ ਚਾਹਨੇ ਆ ਕਿ ਮਾਮਾ ਰਵੇ ਵੀ ਸਾਡੇ ਕੋਲ ਬਿੱਲੋ ਛੱਡ ਇਨਾ ਭਰਾ ਗੱਲਾਂ ਨੂੰ ਆਪਾਂ ਕੰਮ ਦੀ ਗੱਲ ਕਰੀਏ ਹਾਂ ਤੇ ਕਰ ਮਾਮੂ ਜੀ ਮੇਰੀ ਮਲਵੇਰ ਕੀ ਦਿਓ ਮੈਨੇ ਦਿਸਦੀ ਪਈ ਇਹ ਥਾਈ ਵਧੀਆ ਮੇਰੇ ਪੁੱਤਰ ਤੇ ਖੈਰ ਹੈ ਖੈਰ ਹੈ ਮਾਮਾ ਜੀ ਪਰੇਸ਼ਾਨੀ ਵਾਲੀ ਗੱਲ ਕੋਈ ਨਹੀਂ ਮੈਂ ਇਹ ਸੋਚਿਆ ਅੱਜ ਕੱਲ੍ਹ ਦੇ ਹਾਲਾਤ ਹੈ ਕੋਈ ਨਾ ਮੇਰੀ ਮਲਵੇਰ ਦਾ ਆਪਾਂ ਰਲ ਮਿਲ ਕੇ ਕਿਤੇ ਘਰ ਛੱਡੀਏ ਹਾਂ ਮੇਰਾ ਪੁੱਤਰ ਕਰਨਾ ਤਾਂ ਹੈ ਪਰ ਕੋਈ ਘਰ ਬੂਆ ਚੰਗਾ ਵੇਖ ਕੇ ਨਾ ਤੇ ਮੁੜ ਘਰ ਛੁੱਟੇ ਸਾਂ ਹਾਂ ਮਾਮਾ ਜੀ ਚੰਗਾ ਘਰ ਹੈ ਖਾਂਦੇ ਪੀਂਦੇ ਘਰ ਦੇਣ ਜਿਹੜਾ ਉਹਨਾਂ ਦਾ ਛੂਹ ਰਹੇ ਨਾ ਹੋ ਜਾਂਦਾ ਪਿਆ ਬਾਹਰ ਯੂਰਪ 41,00,000 ਰੁਪਇਆ ਖਰਚਾ ਕੀਤੀ ਕਰਨ ਉਹ ਹੁਣ ਕੀਤੀ ਖਲਾ ਜ਼ਿੱਦ ਜਿਤਨੇ ਤੱਕ ਮੇਰੀ ਸ਼ਾਦੀ ਨਾ ਹੋਈ ਮੈਂ ਬਾਹਰ ਕੋਈ ਨਹੀਂ ਜਾਵਣਾ ਮੈਂ ਇਹ ਸੋਚਿਆ ਮੇਰੀ ਮਲਵੇਰ ਜੀ ਬੈਠੀ ਹੈ ਉਹਦਾ ਮੈਂ ਕਰਾ ਦੇਣਾ ਆਖਿਰ ਕਰਨਾ ਤਾਂ ਇਹੀ ਸਹੀ ਕਿਦਾਂ ਇੰਨਾ ਕਿਦਾਂ ਤੇ ਠੀਕ ਹੈ ਮੇਰਾ ਪੁੱਤਰ ਜੇ ਤੁਹਾਨੂੰ ਘਰ ਪਸੰਦ ਹੈ ਤੇ ਆਪਾਂ ਉਹਦਾ ਹੀ ਕਰ ਲੈਣਾ ਤੂੰ ਨਾਲ ਦੇ ਨਾਲ ਗੱਲ ਟੋਰ ਗੱਲ ਤਾਂ ਟੁਰੀ ਪਈ ਹੈ ਮਾਮਾ ਜੀ ਤੇਰੀ ਸਿਰਫ ਸਾਨੂੰ ਮੂੰਹ ਦੀ ਹਾਂ ਚਾਹੀਦੀ ਹੈ ਮੇਰੀ ਹਾਂ ਹੈ ਮੇਰਾ ਪੁੱਤਰ ਮੇਰੇ ਵੱਲੋਂ ਕੋਈ ਇਨਕਾਰ ਨਹੀਂ ਪਰ ਉਹਨਾਂ ਨੂੰ ਆਖ ਕਿਸੇ ਲਿਆ ਕੇ ਨਾ ਚੱਕਰ ਮਾਰ ਬੰਨੇ ਤੇ ਛੋਰ ਵੇਖ ਲਵਾਂ ਮਾਮਾ ਕਿਸੇ ਨੂੰ ਨਾ ਕਿਹਾ ਚੱਕਰ ਮਾਰਨਾ ਉਹਨਾਂ ਦਾ ਛੂਰ ਜਾਂਦਾ ਪਿਆ ਬਾਹਰ ਯੂਰਪ ਦੇ ਵਿੱਚ ਉਹ ਆਂਦੇ ਜਿੰਨਾ ਜਲਦੀ ਹੋ ਸਕਦਾ ਸੀ ਛੂਰ ਨੂੰ ਪਰਨਾ ਕੇ ਗੱਲਣਾ ਪਰਨਾ ਲਵੇ ਲੇਕਿਨ ਮੈਂ ਇਡਾ ਜਲਦੀ ਕਿਵੇਂ ਪਰਨਾਵਾਂ ਮੈਂ ਤਾਂ ਸਮਾਨ ਹੀ ਨਹੀਂ ਬਣਾਇਆ 6-7 ਮਹੀਨੇ ਤਾਂ ਸਮਾਨ ਬਣਨ ਤੇ ਲੱਗ ਵਿੱਚ ਤੇ ਮਾਮਾ ਜੀ ਉਹਨਾਂ ਨਾਲ ਗੱਲ ਕਰ ਲੈਨੇ ਆ ਨਾ ਭਈ ਹਾਲੇ ਉਹਨਾਂ ਸਮਾਨ ਹੀ ਨਹੀਂ ਬਣਾਇਆ ਹਾਂ ਇਹ ਗੱਲ ਕਰਕੇ ਵੇਖੋ ਨਾ ਤੇ ਨਾਲੇ ਸਮਾਨ ਦਾ ਤਾਂ ਵੱਡਾ ਫਿਕਰ ਨਾ ਕਰ ਆਪਾਂ ਜਦੋਂ ਦੇਵਣੀ ਉਹਨਾਂ ਨੂੰ ਖੁਦਾ ਵਾਸਤੇ ਤੇ ਸਮਾਨ ਦੀ ਫਟੀ ਕਿ ਉਹਨਾਂ ਨੂੰ ਖਸਾਏ ਮੇਰੀ ਧੀ ਗੱਲ ਤਾਂ ਹੈ ਤੇਰੀ ਬਜਾ ਲੈ ਕੇ ਨੇ ਮੇਰੇ ਵਾਸਤੇ ਮਿਹਣਾ ਹੈ ਬਿਰਾਦਰੀ ਵਾਲੇ ਕੀ ਆਖਣ ਵੇਖ ਤੂੰ ਇੱਕ ਧੀ ਆਏ ਤੇ ਇੰਜ ਬਗੈਰ ਦਾਜ ਤੂੰ ਦੇ ਦਿੱਤੀ ਆਪਾਂ ਬਿਰਾਦਰੀ ਨੂੰ ਸ਼ੋਅ ਹੀ ਨਹੀਂ ਹੋਵਣ ਦੇਵਣਾ ਬਈ ਇਸ ਧੀ ਦੇ ਗੁਟਕੇ ਲੈਣ ਯੱਗੂ ਪੈਸੇ ਲੈਣ ਆਪਾਂ ਇਹੋ ਸ਼ੋਅ ਕਰਨਾ ਬਈ ਜੋ ਕੁਛ ਦਿੱਤਾ ਮਾਂ ਪਿਓ ਦਿੱਤਾ ਉਹ ਨਹੀਂ ਮੀਆਂ
ਦਾਜ ਮੈਂ ਆਪਣੇ ਹੱਥੀ ਦੇ ਸਾਂ ਧੀ ਨੂੰ, ਮੈਂ ਇੰਜ ਕਿਵੇਂ ਦੇ ਦੇਵਾਂ। ਚਲੋ ਮਾਮਾ ਇਹ ਗੱਲ ਸੀ, ਜਾ ਕੇ ਉਹਨਾਂ ਨੂੰ ਕਰ ਦੇਣਾ ਕਿ ਸਮਾਨ ਉਹ ਐਨ ਟਾਈਮ ਨਹੀਂ ਦੇ ਸਕਦਾ, ਸਮਾਨ ਉਹ ਬਣਾ ਕੇ ਬਾਅਦ ਹੀ ਦੇਸੀ। ਹਾਂ ਇਹ ਗੱਲ ਜਾ ਕੇ ਉਹਨਾਂ ਦੇ ਨਾਲ ਕਰ ਲਓ ਕਿ ਸਮਾਨ ਵੀ ਆ ਉਹ ਬਣਦਾ ਬਣਦਾ ਦਿੱਤੀ ਰੱਖ ਸੀ। ਚੱਲ ਬਿਲੋ ਚਲੀ ਤੇ ਤਾ ਇਹ ਕੰਮ ਨਿਬੇੜੀਆ। ਉਠੀ ਉਠੀ ਮਾਮਾ ਘਰੇ ਕ ਵਾਗ ਜਾਸਾ ਹੁਣ ਜੀ ਆ। ਹਾਲੀ ਤੇ ਬੈਠਾ ਤੇ ਮੁੜ ਜਾਵਣਾ ਇਹ ਚੱਕਰ ਲਾਵਾਂ। ਚਲੋ ਇਹਨਾਂ ਤੱਕ ਮੈਂ ਆ ਜਾਣਾ। ਅੰਸਰ ਭਾਈ ਮਾਸੀ ਬੱਖਾ। ਹਾਂਜੀ ਹਾਂਜੀ ਵੀਰੇ ਆ ਗਿਆ। ਅੰਸਰ ਭਾਈ ਰਿਸ਼ਤਾ ਮੈਂ ਵੇਖਿਆ ਆ। ਅੱਛਾ ਸੋਹਣੀ ਸੋਹਣੇ ਖਿੱਚੂ ਗਏ ਤੇ ਲੇਕਿਨ ਉਸ ਬਾਬੇ ਇਹ ਗੱਲ ਕੀਤੀ ਏ ਕਿ ਮੇਰੀ ਧੀ ਦਾ ਲਈ ਦਾਜ ਕੋਈ ਨਹੀਂ ਬਣਿਆ, ਜਿਸ ਟਾਈਮ ਦਾਜ ਬਣ ਗਿਆ ਉਹ ਲੈ ਮੈਂ ਪਰਨਾ ਦੇ ਸਾਂ। ਨਾਲੇ ਤੈਨੂੰ ਪਤਾ ਧੀਆਂ ਦੇ ਦਾਜ ਬਣਾਉਣ ਤੇ ਮੈਨੂੰ ਟਾਈਮ ਤਾਂ ਲੱਗਦਾ ਹੈ। ਹਾਂ ਟਾਈਮ ਤੇ ਲੱਗਦਾ ਹੈ, ਲੇਕਿਨ ਅਸੀਂ ਵੀ ਇੱਕ ਹੋਰ ਗੱਲ ਸੋਚੀਏ ਵੀ ਆਪਾਂ ਨਾ ਛੁੜਾ ਨਿਕਾਹ ਕਰਨਾ, ਕੁੜੀ ਅਸੀਂ ਵੀ ਨਹੀਂ ਤੋਰਨੀ ਵਾਲੇ। ਅੱਛਾ ਤੇ ਤੁਸੀਂ ਛੜਾ ਨਿਕਾਹ ਕਰੋ ਤੇ ਟੋਟਰਾ ਕੋਈ ਨਹੀਂ ਕਰਨਾ? ਨਹੀਂ ਯਾਰ ਹਾਲੇ ਅਸੀਂ ਟੋਰ ਟਰਾ ਨਹੀਂ ਕਰਨਾ, ਕੱਲ ਨੂੰ ਉਹਨੇ ਬਾਹਰ ਜਾਣਾ, ਮੋੜੋ ਜ਼ਿੱਦ ਲਾ ਲਈ ਸੀ ਵੀ ਨਾਲੇ ਕੁੜੀ ਦਾ ਹੀ ਵੀਜ਼ਾ ਲਵਾਓ ਤੇ ਮੋੜ ਮੈਂ ਬਾਹਰ ਜਾਣਾ। ਹਾਂ ਇਹ ਗੱਲ ਤਾਂ ਹੈ ਬਿੱਲੋ, ਇੰਨਾ ਸਹੀ ਸੋਚਿਆ। ਭੂਤਨਾ ਜੇ ਇੰਨਾ ਸਹੀ ਸੋਚਿਆ ਨਾ ਤੇ ਅੰਸਰ ਮੋੜ ਐਂ ਕਰੋ, ਤੁਸੀਂ ਅੱਜ ਹੀ ਨਿਕਾਹ ਕਰ ਲਓ ਛੋਰ ਨੂੰ ਨਿਗੇ ਮਾਰ ਕੇ। ਮੈਨੂੰ ਤੁਹਾਡੇ ਤੇ ਯਕੀਨ ਹੈ, ਤੁਸੀਂ ਛੋਰ ਨੂੰ ਨਿਗੇ ਮਾਰ ਆਏ ਨਾ? ਅਸੀਂ ਤਾਂ ਨਿਗੇ ਮਾਰ ਲਈ ਹੈ, ਜੇ ਤੁਹਾਨੂੰ ਯਕੀਨ ਹੀ ਹੈ ਤਾਂ ਮੋੜ ਤਿਆਰੀ ਕਰੋ। ਸਾਡੀ ਤਿਆਰੀ ਤਿਆਰੀ ਹੈ। ਤੇ ਅੰਸਰ ਭਾਈ ਇੱਕ ਗੱਲ ਹੋਰ ਵੀ ਹੈ। ਦੱਸੋ ਜੀ। ਉਹ ਜਿਹੜੀ ਛੂਹੇ ਰਹਿਣਾ ਮਾੜੇ ਜਿਹਾ ਘਰ ਦੀ ਹੈ, ਉਹਦਾ ਜਿਹੜਾ ਨਿਕਾਹ ਦਾ ਖਰਚ ਆਉਣਾ ਉਹ ਵੀ ਤੁਹਾਨੂੰ ਚਾਵਣਾ ਪਵਣਾ। ਕੋਈ ਗੱਲ ਨਹੀਂ, ਅਸੀਂ ਉਹ ਵੀ ਖਰਚਾ ਚਾਲ ਸਾਂ, ਬੇਫਿਕਰ ਹੋ ਜਾਓ। ਭੂਤਨਾ ਜਿਹੜਾ ਆਪਣਾ ਕੋਈ ਹਿਸਾਬ ਕਿਤਾਬ ਰਹਿੰਦਾ ਉਹ ਵੀ ਕਰ ਲਾ। ਓਏ ਆਪਣੇ ਹਿਸਾਬ ਦੀ ਕਿਹੜੀ ਬੇਇਤਬਾਰੀ, ਆਪਣੇ ਤੋਂ ਇਹ ਵੱਜਦੇ ਪੈਣ, 15 ਅੱਗੇ ਦਿੱਤੇ ਨੇ, 55 ਬਕਾਇਆ ਰਹਿੰਦਾ, ਆਪਾਂ ਹੁਣ ਲੈ ਲੈਂਦੇ ਹਾਂ। ਵੇ ਮੇਰਾ ਪੁੱਤਰ ਜਿਹੜੇ ਤੁਹਾਡੇ ਨਾਲ ਮੁੱਕਣ ਨਾ ਉਹ ਤੁਹਾਨੂੰ ਦੱਸਾਂ, ਅਨਸਰ ਨੇ ਮੈਨੂੰ ਦੱਸਿਆ ਤੇ ਬਹਰਾਲ ਮੇਰੀ ਇਹ ਸਲਾਹ ਹੈ ਕਿ ਤੁਸੀਂ ਮੈਨੂੰ ਨਾਲ ਲੈ ਕੇ ਜਾਓ, ਕੁੜੀ ਨੂੰ ਮੈਂ ਆਪ ਵੇਖ ਸਾਂ, ਤਸੱਲੀ ਕਰ ਸਾਂ। ਅੰਮਾ ਜਦੋਂ ਇਹਨਾਂ ਜੋ ਕੁੜੀ ਨੂੰ ਨਜ਼ਰ ਮਾਰ ਲਈ ਤੇ ਮੋੜ ਆਪਣਾ ਜਾਣਾ ਜ਼ਰੂਰੀ ਬਣਦਾ। ਬਹਰਾਲ ਪੁੱਤਰ ਆਪਣੀ ਨਜ਼ਰ ਤੇ ਮਾਰਨੀ ਬਣਦਾ ਨਾ। ਚਲੋ ਜੀ ਲੈ ਜਾਓ ਮੇਰੀ ਮਾਂ। ਚੱਲ ਮਾਸੀ ਨਾਲੇ ਉੱਥੇ ਬਹਿ ਕੇ ਆਪਾਂ ਗੱਲ ਕਰ ਲੈਣਾ, ਨਾਲੇ ਤੈਨੂੰ ਕੁੜੀ ਵੀ ਖਾ ਦੀ ਸਾਂ। ਚਲੋ ਮੇਰਾ ਪੁੱਤਰ ਤੇ ਉਹਨਾਂ ਨਾਲ ਨਿਕਾਹ ਦੀ ਗੱਲ ਕਰਕੇ ਆਵੀਂ, ਅੱਜੋ ਅੱਜ ਕਰਨਾ। ਉਹ ਮੈਂ ਕਰ ਲੈ ਸਾਂ। ਹਾਂ ਮੇਰੀ ਦੀ ਚਾਹ ਪੀ ਲਈ ਹੈ। ਮੈਂ ਹਜ ਕੁਬਾਰ ਕੋਲ ਹੋ ਕੇ ਨਾਮਦਾ ਪਿਆ, ਛੋਟਾ ਜਿਹਾ ਕੰਮ ਹੈ ਤੇ ਘਰੇ ਰਵੀ। ਅੱਛਾ ਤਾਂ ਖੈਰ ਉਹਦੇ ਜਾਂਦਾ। ਹਾਂ ਖੈਰ ਹੀ ਹੈ। ਚਲੋ ਠੀਕ। ਮਾਸੀਆ ਆ ਛੂਰ ਜਿਹੜੀ ਤੇਰੇ ਪੁੱਤ ਨੂੰ ਲੈ ਕੇ ਦੇਵਣੀ ਹੈ। ਮਾਸ਼ਾਅੱਲਾ ਛੋਰ ਤਾਂ ਪਿਆਰੀ ਹੈ। ਹਾਂ ਤਸੱਲੀ ਨਾਲ ਉਹਨੂੰ ਵੇਖ ਲੈ, ਬਾਅਦ ਤੇ ਗਿਲਾ ਸ਼ਿਕਵਾ ਨਾ ਦੇਵੀਂ। ਨਹੀਂ ਨਹੀਂ ਮਾਸ਼ਾਅੱਲਾ ਬਹੁਤ ਖੂਬਸੂਰਤ ਹੈ। ਇਹ ਛੂਰ ਦੀ ਮਾਂ ਹੈ? ਹਾਂਜੀ ਹਾਂਜੀ ਛੂਰ। ਬੇਬੇ ਭਾਉ ਖਲੋਤੀ ਕਿਉਂ ਹੈ? ਅਸਲਾਮ। ਵਾਲੇਕਮ ਸਲਾਮ ਬਾਏ। ਪਿਆਰ ਲਾਇ ਇਹ ਹੋਂ ਹੋਣ ਵਾਲੀ ਤੇਰੀ ਐਵੇਂ ਸਮੇਂ ਸਾਸ ਹੈ। ਅੱਛਾ ਸਾਰੀ ਉੱਥੇ ਗੱਲ ਫਾਈਨਲ ਕਰਕੇ ਆਇਆ ਖਾਲਾਂ। ਉਹਨਾਂ ਇਹ ਆਖਿਆ ਬੇ ਅਸੀਂ ਸਿਰੇ ਵਕਤੀ ਤੌਰ ਨਿਕਾਹ ਕਰਨਾ, ਟੋਟਰਾ ਨਹੀਂ ਕਰਨਾ, ਤੇ ਬਾਕੀ ਰਹਿ ਗਈ ਦਾਜ ਦੀ ਗੱਲ, ਉਹ ਬਾਅਦ ਚ ਆਪਾਂ ਕਰ ਲਈ ਸਾ ਵਾਧਾ ਘਾਟਾ ਜਿਵੇਂ ਹੋਇਆ ਗਿਆ। ਭਾਈ ਮੇਰੀ ਬਣੀ ਖੜੀ ਮਜਬੂਰੀ, ਇਸੇ ਹਫਤੇ ਜਾਣਾ ਮੇਰੇ ਪੁੱਤਰ ਨੇ ਬਾਹਰ, ਉਹਨੇ ਜ਼ਿੱਦ ਲਾ ਲਈ ਜੀ ਮੇਰੀ ਸ਼ਾਦੀ ਕਰੋਗੇ ਤੇ ਮੈਂ ਬਾਹਰ ਜਾਣਾ ਹੈ, ਜੇ ਮੈਂ ਉਹਦੀ ਹੁਣੇ ਜ਼ਿੱਦ ਨਾ ਪੂਰੀ ਕੀਤੀ ਤੇ ਮੇਰਾ ਨੁਕਸਾਨ ਹੋ ਜਾ ਸੀ, ਤੇ ਜਿਹੜੀ ਸ਼ਾਦੀ ਹੈ ਉਹ ਮੇਰਾ ਪੁੱਤਰ ਉਸੇ 4-5 ਸਾਲ ਬਾਅਦ ਤੇ ਫਿਰ ਸ਼ਾਦੀ ਕਰ ਸਕਦਾ। ਹਾਂ ਮੇਰੀ ਭੈਣ ਬਾਲਾਂ ਦੀਆਂ ਜ਼ਿੱਦਾਂ ਹੀ ਪੂਰੀਆਂ ਕਰਨੀਆਂ ਪੈਂਦੀਆਂ ਹੋਈਆਂ। ਹਾਂ ਭਾਈ ਜਦੋਂ ਔਲਾਦ ਜਵਾਨ ਹੋ ਜਾਵੇ ਨਾ ਤੇ ਫਿਰ ਔਲਾਦ ਦੀ ਗੱਲ ਮੰਨਣੀ ਪੈਂਦੀ ਹੈ। ਤੇ ਬਾਕੀ ਇਹਨਾਂ ਦੀ ਇਹ ਫਰਮਾਇਸ਼ ਜੀ, ਅੱਜ ਦੀ ਡੇਟ ਜੇ ਅਸੀਂ ਨਿਕਾਹ ਕਰਨਾ ਜਿਹੜਾ ਛੂਰ ਉਹ ਜ਼ਿੱਦ ਕੀਤਾ, ਤੁਹਾਡਾ ਕੋਈ ਇਤਰਾਜ਼ ਤਾਂ ਨਹੀਂ ਨਾ? ਨਹੀਂ ਮੇਰਾ ਤਾਂ ਇਤਰਾਜ਼ ਕੋਈ ਨਹੀਂ, ਪਰ ਐਮਰਜੈਂਸੀ ਸਿਰੇ ਸੋਟਾ ਹੀ ਮਾਰਿਆ ਨੇ ਤਾਂ ਮੁੜ। ਉਹ ਯਾਰ ਤੂੰ ਐਵੇਂ ਪਰੇਸ਼ਾਨ ਹੁੰਦਾ ਪਿਆ, ਅਗਲਾ ਕੰਮ ਮੈਂ ਸਾਰਾ ਸੰਭਾਲ ਲਈ ਸਾਂ, ਇਹ ਦਿਲ 'ਚ ਤੂੰ ਵਹਿਮ ਘੱਟ ਦੇ। ਬਸ ਜੀ ਹੁਣ ਤੁਸੀਂ ਕੀ ਆਖੋ ਨੇ ਗੱਲ ਤਾਂ ਉਹ ਜਿਹੜੀ ਮੁੱਕ ਗਈ, ਤੁਸੀਂ ਆਪਦੇ ਘਰ ਦੀ ਤਿਆਰੀ ਕਰ ਲਓ ਤੇ ਅਸੀਂ ਇਹਨਾਂ ਨੂੰ ਤਿਆਰ ਕਰਕੇ ਲੈ ਆਉਂਦੇ ਹਾਂ ਤੇ ਆਪਾਂ ਨਿਕਾਹ ਕਰੀਏ, ਸ਼ਾਮ ਤੋਂ ਪਹਿਲੇ ਪਹਿਲੇ ਕੰਮ ਨਿਬੜ ਜਾਸੀ। ਚਲੋ ਠੀਕ ਹੈ ਜਿਵੇਂ ਤੁਸੀਂ ਰਾਜ਼ੀ ਹੋ। ਆਓ ਖਾਲਾਂ ਜੀ ਚਲੀ ਆਓ। ਚਲੋ ਜੀ ਅੱਛਾ ਜੀ ਅੱਲਾ ਹਾਫਿਜ਼। ਚਲੋ ਮੈਂ ਦੇਖ ਤਾਂ ਬੰਦੋਬਸਤ ਕਰ ਲਈ ਮੇਰੀ ਦੀ, ਚਾਰ ਪੁਰਾਣੇ ਹਮਸੇ ਨਾਲ ਇਹਨਾਂ ਦੀ ਰੋਟੀ ਤਾਂ ਆਉਣੀ ਚਾਹੀਦੀ ਹੈ। ਠੀਕ ਹੈ। ਹਾਂ ਅੰਮਾ ਔਰਾ ਬਾਹਰ ਨਿਕਲ ਵੀ ਆ ਜਿੰਮੀ ਲੈ ਕੇ। ਆ ਗਈ ਆ ਗਈ। ਇਹ ਲੈ ਜਿੰਮੀ। ਅੰਸਰ ਭਾਈ। ਹਾਂਜੀ। ਮੇਰਾ ਬਕਾਇਆ ਹੁਣ ਤੁਸੀਂ ਕਲੀਅਰ ਕਰ ਛੱਡੋ, ਤੁਹਾਡੀ ਮਿਹਰਬਾਨੀ ਹੋ ਸਕੇ। ਯਾਰ ਕਰ ਦੇ ਨਾ, ਸਬਰ ਤੇ ਕਰ। ਵੇ ਭੈੜਾ ਅੰਸਰ, ਅੱਗੇ ਪਿੱਛੇ ਤੁਸੀਂ ਦੇਵਣੇ ਤੇ ਹੈਨ, ਪਰ ਹੁਣੇ ਫਦਾ ਹੋ ਚਾ, ਪਰ ਤੁਹਾਡੇ ਸਿਰ ਤੋਂ ਸਾਡਾ ਭਾਰਾ ਵੀ ਲਵੇ। ਯਾਰ ਤੁਸੀਂ ਤਾਂ ਇਹੀ ਬੇਇਤਬਾਰੀ ਜੀ ਕੀਤੀ, ਖਲੋਤੇ ਨੇ ਨਿਕਾਹ ਕਰਕੇ ਆ ਜਾਣਾ ਤੇ ਉਸ ਤੋਂ ਬਾਅਦ ਮੀਆਂ ਤੁਹਾਨੂੰ ਦੇ ਛੱਡ ਸਾਂ। ਚਲੋ ਸਾਡੇ ਪੈਸੇ ਤਾਂ ਨਿਕਾਹ ਤੋਂ ਬਾਅਦ ਦੇ ਛੱਡੀ, ਉਹ ਜਿਹੜੇ ਜਾ ਆਗਾ ਕੁੜੀ ਵਾਲਿਆਂ ਨੂੰ ਆਪਾਂ ਦੇਵਣੇ ਨੇ, ਉਹ ਤਾਂ ਪੈਸੇ ਦੇ ਨਾ ਸਾਨੂੰ। ਉਹ ਕਿੰਨੇ ਕੁ ਪੈਸੇ ਆਖੇ ਨੇ ਕੁੜੀ ਦੇ ਪਿਓ ਨੇ? ਉਹ ਯਾਰ ਉਹਨਾਂ ਦਾ ਤਾਂ ਲੱਗ ਜਾਣਾ 70-80 ਹਜ਼ਾਰ,
ਬਰਲ ਤੁਸੀਂ 50,000 ਦੇ ਛੱਡੋ, ਆਪੇ ਉਹਨਾਂ ਨਾਲ ਮੈਂ ਕਰ ਲੈ ਸਾਂ। ਹੈ ਸ਼ੋਕੀ, ਬੂਤਨਾ ਜੋ ਇਹਨਾਂ ਨੂੰ ਆਪਦੇ ਮਾਮੇ ਦੀ ਧੀ ਲੈ ਕੇ ਦਿੰਦਾ ਪਿਆ, ਇਹਦਾ ਭਲਾ ਮਾਮਾ ਆਈ ਮੰਜੀ ਉਹ ਲੱਥਾ ਬਈ ਇਹਨਾਂ ਕੋਲੋਂ ਖਰਚੇ ਮੰਗ ਸੀਗਾ। ਪਤਾ ਨਹੀਂ ਮੰਗ ਲਏ ਉਸ ਸੱਪ ਨੂੰ, ਕਿਆ ਪਤਾ। ਹਾਂ ਸੱਚਾ ਤੂੰ ਹੀ ਐਲਾ। ਬਾਕੀ ਸਾਡੇ ਵਾਲਾ 55 ਤੇਰਾ ਰਹਿ ਗਿਆ। ਹਾਂ ਠੀਕ ਹੈ, ਮੈਨੂੰ ਯਾਦ ਹੈ। ਉਹ ਸ਼ਰੀਫ ਖਲੋਤਾ ਹੈ ਯਾਰ, ਕੰਮ ਨੂੰ ਕੁੱਟਣ ਵਾਲੀ ਗੱਲ ਕਰ। ਉਹ ਮੈਂ ਤਾਂ ਢੋਲ ਵਗਾ ਇੰਨਾ ਜ਼ਵਾਰ ਨੂੰ ਆਖਾ ਕੇ ਗਵੇਂ। ਐਲਾ ਖਾਂ, ਜ਼ਵਾਰ ਮਰਜ਼ੀ ਵਾਲਾ ਤੂੰ, ਉਹ ਐਡਾ ਨਾਂ ਵਾਲਾ ਬੰਦੋ ਕਿ ਚੁੱਪ ਕਰਕੇ ਖਲੋਤਾ। ਤੇਰਾ ਕੰਮ ਹੈ ਦੋੜਾ ਮਾਇਆ ਠੋਕੀ ਰੱਖਿਆ ਸੀ ਤੈਨੂੰ, ਚੁੱਪ ਕਰਾਈਏ ਤੂੰ ਮੋੜੀ ਨਾ ਕਰਿਆ। ਤੂੜਾ ਪਾਟ ਦੇ, ਆਪਾਂ ਹੁਣ ਸ਼ੁਰੂ ਹੋ ਜਾਂਦੇ ਹਾਂ। ਹਾਂ ਸ਼ਰੀਫ ਭਾਈ, ਢੋਲ ਵਜਾ। ਕੋਈ ਰੋਹੀ ਯਾਦ ਕਰੀ ਚਬਲ ਨਹੀਂ ਤਾਂ ਪਾਣੀ ਨਾਲ ਦੇਖ ਚ ਭਰੀਏ। ਹੁਣ ਇੰਜ ਕੰਮ ਕਰਨਾ, ਤੂੰ ਪਾਣੀ ਨਾ ਪਾ, ਢੋਲ ਲੈਣਾ
ਗੋਸ਼ਣ ਦੁਬਾਰਾ ਫੋਨ ਲਾ ਲਿਆ। ਮੈਂ ਤਾਂ ਸਦਕੇ ਜਾਵਾਂ ਤੇਰੇ ਉਸ ਉਸਤਾਦ ਤੂੰ, ਤੈਨੂੰ ਉਸ ਗੋਲੀ ਨੇ ਮਾਰ ਦਿੱਤੀ ਜਾਂ ਤੈਨੂੰ ਸਿਖਾਇਆ। ਨਹੀਂ ਉਸਤਾਦ ਤੁਹਾਡੇ ਨਾ ਜਾ, ਭਲਾ ਬੋਟੀ ਦੇ ਕਰ ਤੂੰ ਜ਼ੈਕਾ ਤਾਂ ਚੱਖਾਂ। ਜਿਹੜਾ ਜ਼ੈਕਾ ਤੈਨੂੰ ਮੈਂ ਚਖਾਵਣਾ ਨਾ, ਤੂੰ ਯਾਦ ਰੱਖਿਆ ਸਾਰੀ ਜ਼ਿੰਦਗੀ। ਉਹ ਚਾਵਲ ਧੋਤੀ ਹੋਇਆ, ਤੈਨੂੰ ਚਾਵਲ ਤਾਂ ਦਿੱਤੇ ਨੇ, ਤੂੰ ਪਾਣੀ ਕਿਉਂ ਪਾਇਆ ਚਾਵਲਾਂ ਦੇ ਹਿਸਾਬ ਦਾ? ਹੁਣ ਆ ਕਿਤੇ ਜਾਣਾ ਵੀ ਤੂੰ ਪਾਣੀ ਆਪਾਂ ਡੋਲ ਛੱਡਣਾ, ਇਹੋ ਖਰਚਾ ਖਾਣਾ ਵਾਂਗੇ ਤਾਂ ਪੁੱਛ ਗਿਓ ਤੇ ਮਸਾਲੇ ਦਾ। ਉਹ ਚਬਲ ਹੈ ਗਿਓ ਤੇ ਮਸਾਲਾ ਐਵੇਂ ਆ ਜਾਂਦਾ, ਨਾਲੇ ਉਹ ਪਹੁੰਚਣ ਵਾਲੇ ਛੂਆ ਵਾਲੇ ਮੇਰੇ ਬੂਹੇ ਤੇ, ਮੈਂ ਤੇਰਾ ਇੰਤਜ਼ਾਰ ਕਰਨ ਦਾ ਰਾਸਾ। ਮਾਮਾ ਜੀ ਪਹੁੰਚਣ ਵਾਲੇ ਨਹੀਂ, ਪਹੁੰਚ ਆਏਨ ਪਹੁੰਚਣ। ਹਾਂਜੀ ਆ ਲੱਖ ਲਾਣੇ ਤੇ ਹੁਣ ਉਹ ਆਏ ਖਲੇ ਤੇ ਹੁਣ ਮੈਂ ਕੀ ਕਰਾਂ? ਇਹ ਆ ਬੋਟੇ ਮੈਂ ਕੱਢਦਾ ਪਿਆ ਕਰ, ਸਿਰਫ ਬੂਤਨਾ ਬਹੁਤ ਚੈੱਕ ਕਰ। ਚੈੱਕ ਕੀ ਛਤਲੀ ਤੇ ਚੈੱਕ ਕਰ ਲਵਾ ਸੜਾ ਬਾਵਾ। ਨਹੀਂ ਇਹਦੇ ਮੇਰੇ ਕੋਲ ਪੜਿਆ ਬੈਠ, ਆ ਚੈੱਕ ਕਰੇ ਜ਼ਲੀਲ ਨਹੀਂ ਤਾਂ। ਚਾਚਾ ਹੁਣ ਸਾਰੇ ਰੋਲਣ ਛੱਡ ਦੇ, ਹੁਣ ਇੰਜ ਕੰਮ ਕਰ, ਬਣਾ ਰਿਹਾ ਦੁਕਾਨ ਤੇ 12 ਕਿਲੋ ਚਾਵਲ ਲਿਆ ਦੇ। ਹੁਣ ਮੈਂ ਤੈਨੂੰ ਚਾਵਲ ਲੈ ਦੇਵਾਂ ਜਾਂ ਪੂਏ ਤੇ ਪੁਰਾਣੇ ਆਏ ਬੈਠੇ ਨੂੰ ਨਾਲ ਸੰਭਾਲ ਲੈ ਚਾਵਲ ਆ। ਰੋਲਾ ਕੀ ਬਣ ਗਿਆ ਮਾਮਾ ਜੀ? ਉਹ ਰੋਲਾ ਇਹ ਮੇਰੇ ਪੁੱਤਰ ਨੂੰ ਮਾਗਿਆ ਵੀ ਗਰੇਬੀ ਵਾਲਾ ਸਾਲਣ ਰੱਖੀ, ਉਹ ਵਿੱਚ 12 ਕਿਲੋ ਚਾਵਲਾਂ ਦੇ ਹਿਸਾਬ ਨਾਲ ਪਾਣੀ ਠੋਕੀ ਖਿਲਾ ਜਿਵੇਂ ਤੂੰ ਚਾਵਲ ਆ ਕੇ ਦਿੱਤੇ ਨੇ। ਮੈਂ ਚਟਾਕ ਲਾਣਾ ਤੇ ਜਦੋਂ ਤੈਨੂੰ ਪਤਾ ਵੀ ਗੋਸ਼ਤ ਬਣਾਈਂਦਾ ਪਿਆ ਤੇ ਗੋਸ਼ਤ ਦੇ ਹਿਸਾਬ ਨਾਲ ਤੂੰ ਪਾਣੀ ਪਾ। ਮੇਰਾ ਫਾਊਲ ਟੈਕਨੀਕਲ, ਮੇਰਾ ਜ਼ਹਿਨ, ਮੇਰਾ ਜ਼ਹਿਨ ਤੂੰ ਗੱਲ ਆ ਗਈ। ਲੱਖ ਲਾਣਾ ਤੇ ਤੇਰੇ ਟੈਕਨੀਕਲ ਜ਼ਹਿਨ ਦੇ ਉੱਤੇ। ਤੂੰ ਕਿਦਾਂ ਮੋਬਾਈਲ ਬਣਾਇਆ ਜਿਹੜਾ ਐਡਾ ਤੂੰ ਟੈਕਨੀਕਲ ਬਣਿਆ ਖਲਾ ਚਬਲ ਜਾਈਆ। ਯਾਰ ਹੁਣ ਗਲਤੀ ਆ ਕਰ, ਆਖੀ ਤੇ ਜਾਂਦਾ ਵੀ ਹੋ ਗਈ, ਮਾਫੀ ਨਹੀਂ ਮਿਲ ਸਕਦੀ। ਚੱਲ ਮਾਫੀ ਹੈ ਮਾਮਾ ਜੀ, ਤੂੰ ਜਾ ਕੇ ਪੁਰਾਣਿਆਂ ਕੋਲ ਬਾਓ, ਮੈਂ ਇਹਨੂੰ ਚਾਵਲ ਚੂਵਲ ਲਿਆ ਦੇਣਾ, ਦੇਗ ਉੱਤੇ ਖਲੋ ਕੇ ਪਕਵਾਈ। ਹਾਂ ਖਲੋ ਕੇ ਪਕਵਾਵੀ ਹੋ ਜਾਣਾ ਵੇ, ਚਾਵਲਾਂ ਦਾ ਹੀ ਭੱਠਾ ਬਾ ਛੋੜੇ ਜ਼ਲੀਲ ਦਾ ਪੁੱਤਰ। ਨਹੀਂ ਤਾਂ ਜਾ ਇੱਕ ਬੋਟੀ ਹੋਰ ਕੱਢੇ ਨਾ, ਔਰ ਵੇਖ ਲੱਖ ਦੀ ਲਾਣਾ ਤੇ। ਲਾਣਾ ਕਿਉਂ ਦਿੱਤੀ ਹੈ? ਅੱਗੇ ਚੌਲਾਂ ਦਾ ਜ਼ਿਕਰ ਪਿਆ ਹੁੰਦਾ, ਪਿਓ ਲਾ ਕੇ ਥੋੜ ਪੈਂਦਾ ਜਣੇ ਬੋਟੇ ਕੱਟ ਦੇ। ਪਿਓ ਨੇ ਮੇਰਾ ਮਾਮਾ ਹੈ। ਚਲੋ ਸੌਰੀ ਸੌਰੀ ਮਾਮਾ। ਅਸਲਾਮ ਵਾਲੇਕੁਮ ਭਾਈ ਸਾਰਿਆਂ ਨੂੰ। ਵਾਲੇਕੁਮ ਅਸਲਾਮ। ਹੋਰ ਖੈਰੀ ਅੱਪੜਾ ਹੈ ਨਾ? ਠੀਕ ਠਾਕ। ਹਾਂਜੀ ਠੀਕ ਠਾਕ ਅਸੀਂ ਅੱਪੜੇ। ਬਾਹੂ ਆ ਮੇਰਾ ਉਹਨਾਂ ਵੱਡਾ ਪੁੱਤਰ ਅਨਸਰ ਹੈਗਾ ਤੇ ਆ ਤੁਹਾਡਾ ਜਵਾਈ ਹੈ ਹੁਣ। ਓਏ ਅਨਸਰ ਪੁੱਤਰ ਤੂੰ? ਹਾਂਜੀ ਚਾਚਾ ਕੀ ਹਾਲ ਹੈ? ਉਹ ਸੁਣਾ ਗਾਜ਼ੀ ਮੰਮਨ ਦੇ ਪੁੱਤਰਾ। ਠੀਕ ਹੈ ਠੀਕ ਹੈ। ਦੋ ਘਰ ਦੀ ਗੱਲ, ਮੈਨੂੰ ਤਾਂ ਬੜੀ ਖੁਸ਼ੀ ਹੋਈ ਹੈ ਕਿ ਮੇਰੇ ਯਾਰ ਦੇ ਪੁੱਤ ਨਾਲ ਰਿਸ਼ਤਾ ਹੋ ਗਿਆ। ਪਰੇਸ਼ਾਨ ਨਾ ਹੋ, ਮੌਲਵੀ ਆ ਜਾਂਦਾ ਤੇ ਨਿਗਾਹ ਕਰੇ ਭਾ ਮੇਰੇ ਪੁੱਤਰ। ਜਿਹੜੀ ਗੱਲ ਕਰਨੀ ਮੈਨੂੰ ਚਾਚਾ, ਗੱਲ ਮੈਂ ਇਹ ਕਰੂੰਗਾ ਤੁਸੀਂ ਬੁਰਾ ਮਹਿਸੂਸ ਨਾ ਕਰਿਆ। ਨਹੀਂ ਨਹੀਂ ਮੈਂ ਕੀ ਕਰਨਾ ਮੇਰੇ ਪੁੱਤਰ, ਤੂੰ ਬਕਰੀ ਹੈ। ਹਾਂਜੀ ਬਿਲਕੁਲ ਮੈਂ ਤੁਹਾਡਾ ਬਕਰੀ ਹਾਂ। ਜਿਹੜੇ ਛੂਰ ਸਾਡੇ ਨਾਲ ਨਿਕਾਹ ਦੀ ਗੱਲ ਕਰਵਾਈ ਹੈ, ਉਹਨੂੰ ਤੁਸੀਂ ਨਿਕਾਹ ਦੇ ਖਰਚੇ ਦੀ ਗੱਲ ਕੀਤੀ ਹੈ? ਉਹ ਕਿਹੜੇ ਕੰਜਰ ਨੂੰ ਖਰਚੇ ਦੀ ਗੱਲ ਕੀਤੀ ਹੈ? ਤੈਨੂੰ ਪਤਾ ਹੈ ਸਮਝਦਾਰ ਹੈ ਕਿ ਮੈਂ ਆਪ ਫਰਦਾ ਸਰਦਾ ਚਾਰ ਕਿਆਰ ਹੈ, ਮੇਰੇ ਵਾਸਤੇ ਤਾਂ ਬੁੱਢ ਮਰੋਣੇ ਜੇ ਤੁਹਾਡੇ ਕੋਲ ਮੈਂ ਨਿਕਾਹ ਦਾ ਖਰਚਾ ਕਰਾਵਾਂ। ਉਸ ਤੁਹਾਡਾ ਨਾਂ ਲੈ ਕੇ ਮੇਰੇ ਕੋਲੋਂ 50,000 ਰੁਪਇਆ ਲੈ ਲਿਆ ਤੇ ਜਦੋਂ ਉਹ ਗੱਲ ਕਰਦਾ ਪਿਆ ਨਾ ਤੇ ਮੇਰੇ ਕੋਲ ਪੈਸੇ ਲੈ ਸੀ ਤੇ ਮੈਨੂੰ ਤੇ ਸ਼ੱਕ ਉਦੋਂ ਹੀ ਪੈ ਗਿਆ ਵੀ ਇਹ ਦਿਹਾੜੀ ਲਾ ਰਿਹਾ। ਅੱਛਾ ਜੀ ਉਸ ਦਿਹਾੜੀ ਲਾਈ ਹੈ ਨਾ ਤੇ ਉਹਦੀ ਦਿਹਾੜੀ ਮੈਂ ਹੁਣ ਤਰੋੜ ਲੈਣਾ, ਤੂੰ ਪਰੇਸ਼ਾਨ ਨਾ ਹੋ, ਚੱਲ ਮੇਰੇ ਨਾਲ। ਮੇਰਾ ਬਦਨਾਮੀ ਦਾ ਟਿੱਕਾ ਸਿਰ ਤੇ ਬੰਨਣ ਵਾਸਤੇ ਤੈਨੂੰ ਕਿਹੜੇ ਕੰਜਾ ਰੱਖਿਆ ਇਹਨਾਂ, ਤੂੰ ਪੈਸੇ ਲੈ ਨਿਕਾਹ ਵਾਸਤੇ? ਅੱਛਾ ਅੱਛਾ ਤੇ ਉਹ ਪੈਸਾ ਆਪਾਂ ਹੁਣੇ ਹਟਾ ਦੇਣਾ, ਮੈਂ ਕਿਹੜਾ ਖਰੇ ਚਲਾਨ ਐ ਲੱਦੇ। ਇਹ ਤਾਂ 50,000 ਵਾਪਸ ਦੇਣਾ ਹੀ ਦੇਣਾ ਨਾ, ਤੂੰ ਸਮਾਨ ਦੀ ਨਾਪ ਚੌੜੀ ਤੇ ਦਫਾ ਹੋ ਤੂੰ, ਇਹਨਾਂ ਦੇ ਨਾਲ ਰਿਸ਼ਤੇਦਾਰੀ ਮੇਰੀ ਆਪੇ ਪੱਕੀ ਹੈ। ਹਾਂ तंजो मजा से भरपूर वीडियोस देखने के लिए रचनावी टीवी 2 को सब्सक्राइब जरूर कर दें।